التماس دعا برائے ظہور والی رضا سما. بسم اللہ الرحمن الرحیم. اللہم کن ولی کل حجت ابن علیہ السلسکری علیہ السلام صلواتک علیہ ولا بائیہ فی السات و فی کل سات من سات لیل و نہار ولیم و حفظہ و قیدم و ناصرہ و حلیلم و اینم حتی تسکنہو ارزاکاتون و تمتیاہو فیہا طویلہ. یا رب الحسین بے اکل حسین اشف صدر الحسین بے ظہور الحجت القائم. یا یقیوم برحمت کا استغیثو بے اکی حسین علیہ السلام. یا علی ابا سلمت القیاس یا شباب الحسین یا حجاب سیدہ یا سکہ مسومہ یا حبیب مظاہر ادرکنی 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 فی سبیل اللہ. یا والی ولایت ادرکنی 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 فی سبیل اللہ. یا حسین ابن علی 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 والی جنت دی شان تے بواد بلند صلوات. کوشش کرو اپنی میری تمام مزادار دیا جتنی بھی دعاواں نے سب کی مستجابیت واسطے صلوات بواد بلند. منتقم آل محمد وارث خون حسین ضامن نسل مصطفیٰ ضمانت نسل محمد حقیقی آیت اللہ حقیقی حجت اللہ حقیقی لسان اللہ حقیقی مشیت اللہ حقیقی قدرت اللہ پاک بی بی دا بے مثل تے بے مثال بچڑا سلطان زمانہ سلطان کائنات دی جلد آمد واسطے جس ہزار دا جتنا دل تڑپ دے جتنا دل مچل دے اتنی بلند صلوات. نہایت ونب الاحترام لال پال حسین دے ماتمی زدار سادات وغیرہ سادات انہیں تین شہد علی اکبر بادشاہ جی طیب و طاہر بابے دی طیب و طاہر نلین صاف کر کے اس نے تھلو رزق اکٹھا کرنا لین لسٹ میں اپنا نام درج کراواں. جولی پھیلاؤ عدیل بھائی کھولو تھوڑی جی آواز آئی آواز کل بھی تھوڑی گٹی نہیں آواز بہتر کرے. پہلا پہلا جملہ اور اس سے تو فیصلہ جو کتنی دیر نوکری کرنی ہے. جڑا بادشاہ جڑا شہنشاہ جڑا بادشاہ جڑا شہنشاہ ایک رات سہ کے وہ دیا رضاواں تے قبضہ کرے اس نو علیہ دن تے جڑا ٹبا کربلا تے بہ کے نواں گھنٹیاں دے اندر توحید گروی رکھ لوے اس نو حسین بنے علیہ. تھوڑی قابل بولی اچھا پیو زینت واسطے فضائل دی میں صدر پڑھدا وے صرف او شان ہو جاوے تاکہ تیرا رمان چوکھا لگے. اس دے بعد جملہ پرسے دی آکھنا تو شامل رو میرے نال تے میں دو سطراں تیرے حوالے کراں. جڑا بادشاہ ایک رات سہ کے او دیاں رضاواں تے قبضہ کرے اس نو ولی آدے جڑا ٹبا کربلا تے بہ کے نواں گھنٹیاں دے اندر توحید گروی رکھ لوے اس بادشاہ نو حسین ابن علی آدے. نہ سمجھ آئی ہوئے تو میں جملہ تبدیل کر کے تھوڑے حوالے کراں. عزت دار عزت داروں راوی روایت حوالے دی پوری ذمہ داری نال میں اگلی سطر پہ دا میدان معاشر نجف اور کربلا دے درمیان لگ سی میدان معاشر نجف اور کربلا دے درمیان لگ سی آسان کراں. جتنے بندے ربعین دا سجدہ کر رہے ہو انہوں نے زیادہ میری گل نہیں سمجھ آئی. بابے قبلہ بادشاہ امیر المومنین تو چاہ کے تے بابے قبلہ بادشاہ حسین تک جڑا درمیانی 80-85-90 کلومیٹر دا فاصلہ ہے طے کرنا جڑا زوار پیدل اپنی معراج سمجھ دے اے سارے دا سارا حصہ اوئے جڑا میدان معاشر ہے اور میدان معاشر دے جج بھی فقط دو سن ایک حساب نال عطا کر دے دوجا بے حساب عطا کر دے جڑا حساب نال عطا کر دے او علی ہے جڑا بے حساب دے دے او حسین ابن علی ہے. سوڑی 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 کر کے تائی سوڑی کر کے فرماؤ اللہ زندگی کرے دی آباد رو جڑا حساب نال کر دے او علی ہے جڑا بے حساب دے دے
ਉਹ ਹੁਸੈਨ ਉਸ ਮਿਆਰ 'ਤੇ ਆ ਗਏ ਹੋ ਕਿ ਹੁਣ ਮੈਂ ਉਹ ਜੁਮਲਾ ਤੁਹਾਡੇ ਹਵਾਲੇ ਕਰਾਂ ਜਿਸ ਤਰ੍ਹਾਂ ਕੁਰਾਨ ਦੀ ਕਸਮ ਹੈ ਪੂਰੀ ਕਾਇਨਾਤ ਦੇ ਵਿੱਚ ਇਹ ਜੁਮਲਾ ਮੇਰਾ ਨਹੀਂ, ਗੱਲ ਮਹਿਸੂਸ ਕਰਨ ਵਾਲੀ ਹੈ, ਨਾ ਬੋਲੋ ਅਤੇ ਵੱਤ ਕੋਈ ਜਿਹੜਾ ਝਗੜਾ ਤਾਂ ਨਹੀਂ ਹੁੰਦਾ, ਗੱਲ ਅਗਰ ਤੁਸੀਂ ਇੱਥੇ ਮਹਿਸੂਸ ਕਰੋ ਤਾਂ ਵੱਤ ਮੈਂ ਜੁਮਲਾ ਤੁਹਾਡੇ ਹਵਾਲੇ ਸੰਭਾਲ ਕੇ ਕਰਾਂ ਚਾ, ਮੇਰਾ ਜੁਮਲਾ ਨਹੀਂ, ਅਜ਼ਹਰ ਹਸਨ ਜ਼ੈਦੀ ਸਾਹਿਬ ਕਿਬਲਾ ਦਾ ਜਿਨ੍ਹਾਂ ਦੀ ਨੇਕ ਕਮਾਈ ਅੱਜ ਤੱਕ ਲੋਕ ਖਾ ਰਹੇ ਨੇ। ਜ਼ੈਦੀ ਸਾਹਿਬ ਕਿਤਨੀ ਕਮਾਲ ਸਤਰਾ ਕੀ ਉਹਨਾਂ ਕਿਹਾ ਪੂਰੀ ਕਾਇਨਾਤ ਫਕਤ ਹੁਸੈਨ ਦਾ ਬੂ ਹੈ, ਇੱਥੇ ਪੂਰੀ ਕਾਇਨਾਤ ਦੇ ਫਰਦ ਬਰਾਬਰ ਨੇ, ਕਿਵੇਂ ਜ਼ੈਦੀ ਸਾਹਿਬ ਹੱਥ ਚਬੋਕਾਈ ਉਹਨਾਂ ਕਿਹਾ ਹੁਸੈਨ ਦੇ ਬੂਹੇ 'ਤੇ ਆ, ਇਹੋ ਤਾਂ ਮਿਆਰ ਹੈ ਬਈ ਹਰ ਕੋਈ ਬਰਾਬਰ ਹੈ। ਇੱਥੇ ਫਟੀ ਹੋਈ ਝੋਲੀ ਵਾਲਾ ਵੀ ਇਹਨ ਕਰਕੇ ਖਲੋਂਦਾ ਹੈ, ਕਰੋੜਪਤੀ ਵੀ ਇਹਨ ਕਰਕੇ ਖਲੋਂਦਾ ਹੈ। ਦਿਓ ਬਈ ਆਪਣੇ ਆਪਣੇ ਗਵਾਈ ਤੇ ਦਿਓ, ਤਾਈ ਤੇ ਦਿਓ ਨਾ ਮੇਰੀ ਗੱਲ ਦੀ। ਇੱਥੇ ਫਟੀ ਹੋਈ ਝੋਲੀ ਵਾਲਾ ਵੀ ਇਹਨ ਕਰਕੇ ਖਲੋਂਦਾ ਹੈ, ਇਹ ਫਕਤ ਹੁਸੈਨ ਦਾ ਬੂ ਹੈ। ਅਗਲਾ ਜੁਮਲਾ ਆਖਣਾ ਚਨਾ ਬਨਾਵਟ ਦਾ ਵੱਲ ਅੱਜ ਤੱਕ ਨਹੀਂ ਆਇਆ, ਮੇਰੇ ਮਿਜ਼ਾਜ ਨੂੰ ਤੁਸੀਂ ਬਿਹਤਰ ਸਮਝਦੇ ਹੋ। ਸਰਕਾਰੇ ਵਫਾਲ, ਮੈਂ ਪਿਛਲੀ ਰਾਤ ਲੈ ਸਰਦਾ ਕਰਕੇ ਬਾਦਸ਼ਾਹ ਸ਼ਬੀਰ ਅਲ ਟੁਰਦਾ ਪਿਆ, ਬੈਨੁਲ ਹਰਮੈਨ ਨੇ ਟੁਰਦਿਆਂ ਟੁਰਦਿਆਂ ਮਾਲਕ ਇਹ ਜੁਮਲਾ ਮੈਂ ਅਤਾ ਕੀਤਾ, ਮੈਂ ਫਿਰ ਅਦਾਦਾਰਾਂ ਨੂੰ ਸੁਣਾਇਆ ਔਰ ਬੜੀ ਖੈਰਾਤ ਮਾਲਕ ਮੇਰੇ ਹਿੱਸੇ 'ਚ ਰੱਖੀ ਕਿ ਜਿਹੜਾ ਬਾਦਸ਼ਾਹ ਆਪਣੀ ਧਰਤੀ 'ਤੇ ਗਿਰੇ ਹੋਏ, ਫਹਿਮ ਜੁਮਲਾ ਸੁਣਿਆ, ਜਿਹੜਾ ਬਾਦਸ਼ਾਹ ਆਪਣੀ ਧਰਤੀ 'ਤੇ ਗਿਰੇ ਹੋਏ ਪਾਣੀ ਦੇ ਇੱਕ ਕਤਰੇ ਨੂੰ ਰੇਤ ਦੇ ਜ਼ਰਰੇ ਦੇ ਵਿੱਚ ਭਾਈ ਜ਼ਫਰ ਦਾਖਲ ਕਰਕੇ ਜਜ਼ਬ ਕਰਕੇ ਉਸ ਨੂੰ ਦੁਰੇ ਨਜਬ ਬਣਾਵੇ, ਉਸ ਨੂੰ ਅਲੀਆ ਦੇਣ, ਤੇ ਜਿਹੜਾ ਬੰਜਰ ਜ਼ਮੀਨ ਦੇ ਉੱਤੇ ਜੰਨਤ ਉਗਾਵੇ ਉਸ ਨੂੰ ਹੁਸੈਨ ਬਨੇ ਅਲੀਆ। ਮੈਂ ਸਦਕੇ ਜਾਵਾਂ, ਜਿਹੜਾ ਬੰਜਰ ਜ਼ਮੀਨ, ਸਾਰੇ ਸਲਾਮਤ ਰਹੋ ਜੀ, ਵਿਹੜੇ ਆਬਾਦ ਹੋਣ ਤੁਹਾਡੇ, ਜਿਹੜਾ ਬੰਜਰ ਜ਼ਮੀਨ ਦੇ ਉੱਤੇ ਜੰਨਤ ਉਗਾਵੇ ਉਸ ਬਾਦਸ਼ਾਹ ਨੂੰ ਹੁਸੈਨ ਇਬਨੇ ਅਲੀ ਆ ਦੇਣ। ਕੂਫੇ ਦਾ ਮੈਂਬਰ ਤੇ ਅਲੀ ਪਿਆ ਦੇਣ, ਸਲੋਨੀ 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 ਬੇਸ਼ਮ ਅੱਗਾਂ ਵੱਧ ਕੇ ਪਿਆ ਦੇਣ ਬਾਦਸ਼ਾਹ। ਇਹ ਜਿਹੜਾ ਸਲੋਨੀ ਸਲੋਨੀ ਦਾ ਤੁਸੀਂ ਬਾਰ ਬਾਰ ਦਾਅਵਾ ਫਿਰ ਕਰਦੇ ਹੋ, ਇਹ ਮਾਲਕ ਕਿਹੜੀ ਗੱਲ ਹੈ ਸਾਨੂੰ ਸਮਝ ਨਹੀਂ ਪਿਆਉਂਦੀ। ਸਰਕਾਰ ਆਦੇ ਨੇ ਇਸ ਗੱਲ ਦੀ ਤਫਸੀਰ 'ਚ ਮੈਂ ਕਿਹਨੂੰ ਮਲਾ ਆਖਣਾ ਚਾਹੁੰਦਾ। 13 ਨਜਬ ਮੇਰਾ ਨਜ਼ੂਲ ਹੋਇਆ, 16 ਰਜਬ ਨੂੰ ਲਾ ਇਲਾ ਇਲੱਲਾ ਦੇ ਘਰ ਚੋ, ਜ਼ਰਾ ਮੁਸਕੁਰਾ ਦੇਵੇ ਫਜ਼ਲ ਤੇ ਮੁਸਕੁਰਾ ਹੀ ਦਿਓ ਕਾਫੀ ਹੈ, ਲਾ ਇਲਾ ਇਲੱਲਾ ਦੇ ਘਰ ਚੋ ਮੁਹੰਮਦ ਰਸੂਲੁੱਲਾ ਅਲੀ ਵਲੀਉੱਲਾ ਚਾਇਆ, ਲਾ ਇਲਾ ਇਲੱਲਾ ਦੇ ਘਰ ਚੋ ਮੁਹੰਮਦ ਰਸੂਲੁੱਲਾ ਅਲੀ ਵਲੀਉੱਲਾ ਚਾਇਆ। ਤੇ 16 ਰਜਬ ਨੂੰ ਮੁਸਤਫਾ ਲੈ ਕੇ ਅਲੀ ਨੂੰ ਬਾਹਰ ਆਏ ਤੇ ਮੁਸਤਫਾ ਆਪਣੀ ਜ਼ਬਾਨ ਅਲੀ ਦੇ ਮੂੰਹ ਦੇ ਵਿੱਚ ਦਿੱਤੀ, ਜ਼ਿਆਦਾ ਤਵੱਜੋ ਫਰਮਾਵਿਆ, ਆਪਣੀ ਜ਼ਬਾਨ ਅਲੀ ਦੇ ਮੂੰਹ ਵਿੱਚ ਦਿੱਤੀ, ਮੁਸਤਫਾ ਦੀ ਜ਼ਬਾਨ 'ਤੇ ਲੁਆ ਬਣਾਈ ਕਿਉਂਕਿ ਮੁਹੰਮਦ ਬਸ਼ਰ ਨਹੀਂ, ਤਵੱਜੋ ਫਰਮਾਵਿਆ ਜ਼ਰਾ ਮੇਰੀ ਗੱਲ 'ਤੇ, ਮੁਸਤਫਾ ਦੀ ਜ਼ਬਾਨ 'ਤੇ ਲੁਆਬ ਨਹੀਂ ਹੁੰਦਾ ਕਿਉਂਕਿ ਮੁਸਤਫਾ ਬਸ਼ਰ ਨਹੀਂ। ਕੀ ਆਈ ਮੁਸਤਫਾ ਦੀ ਜ਼ਬਾਨ 'ਤੇ? ਪੰਜ ਚੀਜ਼ਾਂ ਹਨ, ਤੌਹੀਦ, ਨਬੂਵਤ, ਰਿਸਾਲਤ, ਵਿਲਾਇਤ, ਕੁਰਾਨ। ਫਿਰ ਪੜ੍ਹਨਾ, ਤੌਹੀਦ, ਨਬੂਵਤ, ਰਿਸਾਲਤ, ਵਿਲਾਇਤ, ਕੁਰਾਨ। ਜ਼ਬਾਨ ਅਲੀ ਦੇ ਮੂੰਹ 'ਚ ਦਿੱਤੀ, ਅਲੀ ਤੌਹੀਦ ਵੀ ਚੂਸ ਲਈ, ਨਬੂਵਤ ਵੀ ਚੂਸ ਲਈ, ਰਿਸਾਲਤ ਵੀ ਚੂਸ ਲਈ, ਹੱਥ ਨਹੀਂ ਉੱਠਿਆ ਜੇ ਤਾਂ ਤੁਹਾਡਾ, ਵਿਲਾਇਤ ਵੀ ਚੂਸ ਲਈ, ਕੁਰਾਨ ਵੀ ਚੂਸ ਲਿਆ। ਔਰ ਅਲੀ ਪਿਆਦੇ ਨੇ ਸਲੂਨੀ ਸਲੂਨੀ, ਅਜੇ ਮੇਰੇ ਇਲਮੇ ਇਲਾਹੀ ਦਾ ਆਗਾਜ਼ ਹੀ ਨਹੀਂ ਹੋਇਆ, ਉਹ ਤਾਂ ਢੇਰ ਦੂਰ ਹੈ, ਇੱਥੇ ਮੈਂ ਉਹ ਅਸਰ ਵਧਾ ਵੀ ਕਹਿਣਾ ਜਿਹੜਾ ਮੈਂ ਰਸੂਲ ਦੀ ਜ਼ਬਾਨ ਚੂਸਿਆਈ, ਅਜੇ ਤਿਕਰ ਤੇ ਉਹ ਅਸਰ ਹੈ, ਆਪਣਾ ਇਲਮੇ ਇਲਾਹੀ ਤੇ ਢੇਰ ਅੱਗੇ। ਸਾਰੇ ਬੰਦੇ ਹੈਰਾਨ ਹੋ ਗਏ, ਅਗਰ ਤੁਸੀਂ ਮੌਜੂਦ ਹੋ ਤੇ ਵੱਧ ਤੁਸੀਂ ਇੱਥੇ ਨਾ ਹੋਸੋ, ਤੁਸੀਂ ਅਰਸ਼ ਤੇ ਹੋਸੋ। ਅਗਲੇ ਜੁਮਲੇ ਦੇ ਵਿਰ ਮੈਨੂੰ ਵੇਖਣ ਦੀ ਕੋਸ਼ਿਸ਼ ਕਰਿਆ ਹੈ, ਅਲੀ ਚੂਸੀ ਹੈ 16 ਰਜਬ ਵਾਲੇ ਦਿਹਾੜੇ, 5 ਮਿੰਟ ਜ਼ਬਾਨੇ ਦੀ ਸਾਲਤ, ਅਲੀ ਯਾਦਾ ਸਲੂਨੀ ਸਲੂਨੀ, ਕੁਰਾਨ ਲਿਆ ਮੈਂ ਹੱਥ ਰੱਖ ਦੇਣਾ, ਹੁਸੈਨ ਚੂਸੀ ਹੈ 2 ਸਾਲ ਜ਼ਬਾਨੇ ਦੀ ਸਾਲਤ, ਜਦ 5 ਮਿੰਟ ਚੂਸੀ ਹੈ ਉਹ ਆਦਾ ਸਲੂਨੀ ਸਲੂਨੀ, ਜਿਸ 2 ਸਾਲ ਚੂਸੀ ਹੈ ਉਹ ਕਰਬਲਾ ਦੇ ਟਿੱਬੇ ਤੇ ਬਹਿ ਕੇ ਆਦਾ, ਜੇ ਮੇਰਾ ਹੈ ਤੇ ਲੈ ਆ। ਮੈਂ ਸਦਕੇ ਜਾਵਾਂ, ਉਹ ਕਰਬਲਾ ਦੇ ਟਿੱਬੇ ਤੇ ਬਹਿ ਕੇ ਐਲਾਨ ਤਾਂ ਕਰਦਾ, ਜੇ ਮੇਰਾ ਹੈ, ਸੁਣ ਰਹੇ ਹੋ ਸਾਰੇ ਅਜ਼ਾਦਾਰ ਜੋ ਮੈਂ ਕੀ ਗੁਜ਼ਾਰਿਸ਼ ਕਰ ਰਿਹਾ, ਜੇ ਮੇਰਾ ਹੈ ਤੇ ਲੈ ਆ। ਉਹ ਬਾਦਸ਼ਾਹ ਕਾਇਨਾਤ ਦੇ ਵਿੱਚ, ਚਲੋ ਮੈਂ ਇੱਕ ਸਤਰ ਮਦਮੂਨ ਨਾਲ ਰਲਦੀ ਪਈ ਹੈ ਤੇ ਤੁਹਾਡੇ ਹਵਾਲੇ ਮੈਂ ਜ਼ਰੂਰ ਕਰਾਂ, ਤੁਹਾਡੇ ਹਵਾਲੇ ਜ਼ਰੂਰ ਕਰਨਾ ਚਾਹੁੰਦਾ। ਹੁਸੈਨ ਬਾਦਸ਼ਾਹ, ਹੁਸੈਨ ਤਬਾ ਤਬਾਈ ਮਜ਼ਬੇ ਹੱਕਾ ਦੇ ਕਾਲਮ ਦੀਨਾ, ਬੀਬੀ ਸ਼ਹਿਜ਼ਾਦੀ ਪਾਕ ਮਸੂਮੇ ਕੁੰਮ ਦੇ ਸਿੰਘ ਦੇ ਵਿੱਚ ਉਹਨਾਂ ਦੀ ਕਬਰ ਹੈ। ਉਹ ਦਿਨ ਪਹਿਲੇ ਮੈਂ ਰੋਜ਼ਾ ਖਾਨ ਆਈ, ਜ਼ਾਕਿਰ ਆਈ, ਲੇਕਿਨ ਮੇਰੀ ਜ਼ਿੰਦਗੀ ਦਾ ਜਿਹੜਾ ਆਖਰੀ ਵਕਤ ਆਇਆ, ਮੈਂ ਬਾਦਸ਼ਾਹ ਹੁਸੈਨ ਦਾ ਮਾਤਮੀ ਬਣਿਆ। ਵਜ੍ਹਾ ਕਿਹੜੀ ਹੈ? ਉਸ ਆਖਿਆ ਮੈਂ ਖਾਬ ਵੇਖਿਆ ਜਿਸ ਮੇਰੀ ਜ਼ਿੰਦਗੀ ਦੀ
हकीकत बदल के रख दी थी। अदे मैं ख्वाब विच वेखिया कि हौज़े कौसर मैदान माशर ओ वड्डा रश, ते मैं एक फरिश्ते नूं पुछिया बई मैं मज़हब हक दा आलम हाँ, तो मैं दसो खा मैं जन्नत केड़े बूहे अल जाना है। और आखिया मज़हब हक दे आलम वास्ते यह वखरा दरवाजा है। उत्थे मैं गया तो तरतीब इंज आई, पहले गुजरने हैं पहली सदी दे उलमा, फिर गुजरने हैं दूजी सदी दे उलमा, फिर गुजरने हैं तीजी सदी दे उलमा। मैं अपने दिन सोचा मैं मेहनत जन्नत जांदियां जांदियां ढेर सारा टाइम लग रहा सी, अगर मौजूद हो तो वतईद फरमावे मेरी गल दी। अचानक मैं सज्जे पासे मुड़ के वेख्या एक कतार है जिन्हों ना कोई रोकने वाला, शामलो मेरे नाल एक कतार है। बबरी पढ़ते पे तो कड़ी नल कड़ी ला के अल्लाहदार की इज्जत से मेरा दिल एक जुमला खा बजिंदे ते शबीर करम करे हो कितना बुलंद होंदा है। आ मेरे अल वेख कतार है जिन ना कोई रोकण आला जिन्हों ना कोई टोकण आला, या हुसैन आंदे हो। अदे मैं इत्थे हाथ रख के वेखिया ये तो ही बंदे जड़े मेरे सामने बंदे ते आंदे ने किबला सुभान अल्लाह किबला मुकरर फरमाओ, वत मैं मसैब पढ़दा ते गिरिया कर दें ते वत हाय हुसैन दी सदा बुलंद करके ते टुर पौंदे रोडा उते। शामिल होवे मातमी दा हाथ ना उठिया रमान लगती, चलो ये मेरे वाकफ ने मैं किसे नाल जाके गल करना, कोई मैनू अपने अगे ना खिलारे अपने पिछे छे खिलारे ताकि मम्मी जन्नत जल्दी पहुँच जावा। अदे अजे तिकर मैं अपनी जात इरादा करके कदम ही नहीं चाया, या हौज़े कौसर दे मालिक मुहम्मद मिंबर तो मेरा नाम लेके आ क्या ओ हुसैन तबा तबाई अपनी कतार इन खलो, ओ कतार फकत मेरे हुसैन दे मातमिया दे कतार है, अपनी कतार इन खलो अपनी कतार इन खलो, ओ कतार फकत मेरे शबीर दे मातमिया दी कतार है। और मातमी हाय हाय जनाबे सैयदा दी जाती फौज दा नाम नहीं समझे तो सी मैं किया क्या। मातमी जनाबे सैयदा दी जाती फौर दा नाम है। अल्लाह दे नबी अपनी जहरी जिंदगी दे विच 40 घरां दी कठी हवेली दा एक वड्डा दरवाजा बनवाया, वड्डा दरवाजा वो वड्डा दरवाजा बना के ते बाद पूरी जिंदगी नबी वो दरवाजा ना खोले। टुरदे पियां ते चाबी अली नूं दित्ती, अली बादशाह नूं ज़रब लग गई, अली वो दरवाज़ा ना खुलवाया। चाबी हसन दे हाथ ते आई, बादशाह हसन दे जनादे तीर लग गए, चाबी शबीर को लाई। हुसैन ने पूरी जिंदगी वो दरवाज़ा ना खोलिया। 26 रजब शाम दा टाइम, अकबर दा बाबा ततहीर दी हवेली, अल्लाह दी इज्जत बिरा दी दाड़ी थले रखिया, हाथ हाथ दी भाईवाल लफज नाल प्यार फरमावे, इत्थे हाथ रख के प्या दिए जेड़ा दर ना नाने खोलिया। समझदे पे हो सो मैं की पढ़ना चाहना, जेड़ा दर ना नाने खोलिया, जेड़ा दर ना बाबे खोलिया, जेड़ा दर ना हसन बिरा खोलिया। समझो तो मैं जुमला कहाँ, जेड़ा दर किसे ना खोलिया, शबीरे दरवाजा कदी खुल सी पुछिया इस वास्ते जो जाकर ते दस सके, वरना आलमा गैरे मौलमा आई। शबीर भैन दा बुरका चुमकिया दे आलिया ना रुवा, जदों ए खुलना है उदों 40 बंद हो जा सर। तेरे हाय करण तो सदके, तेरे समझण तो सदके, आलिया जदों ए खुलना है, भला वे बाबा थोड़े समझण दी क्या बात है, जदों ए खुलना है आलिया उदो 40 बंद हो जा सन। ते समझ लई ये गल बिस्मिल्ला, जे नहीं समझे चाही मैं पढ़ना चाहना अर्दी मजलिस च विछोड़ा। विछोड़ा क्या है, विछोड़ा क्या है, समझो तो मैं थोन जुमला सुनावा। अर्दी मजलिस का अद्धा हिस्सा भैनी दे भिरावां वास्ते, बकिया हिस्सा परदेदार भैणा दे हिस्से दा। ओ आज़ादारों विछोड़ा की है, मैं एक जुमले इंशाल्लाह तेरे विछोड़ा समझा सका, करबला ज़ेन इच रख तेरे विछोड़ा समझावा। अकबर टुरिया कासम मौजूद, कासम टुरिया आउन मौजूद, आउन टुरिया अब्बास मौजूद। तेरा ठंडा साथ निकलना चाहिए कम अज कम, अब्बास टुरिया शबीर मौजूद, हुसैन टुरिया बाकर ते सज्जाद मौजूद। विछोड़ा समझावा इनू ते सारे छोड़ के टुर गए,
ਅੱਲਾ ਮਾਨ ਬਾਬਾ ਤੇਰੇ ਹਾਏ ਕਰਨ ਤੋਂ ਸਦਕੇ ਤੇਰੇ ਵਹਿਣਾ ਤੋਂ ਸਦਕੇ ਅਦੀਲ ਇਹਨਾਂ ਨੇ ਮੇਰੇ ਲਫ਼ਜ਼ ਦੀ ਠੀਕ ਸਮਰਤਾ ਸੀ ਪੰਖੇ ਬੰਦ ਕਰਵਾਓ ਇਹ ਨਾ ਹੋਵਣ ਚਲੋ ਇੱਕ ਘੰਟਾ ਹੈ ਅਜ਼ਾਦਾਰ ਗੁਜ਼ਾਰਾ ਕਰ ਸਨੇ ਹਲੇ ਜ਼ਰੂਰ ਬੰਦ ਕਰਵਾਓ ਤਾਂ ਕਿ ਮੈਨੂੰ ਆਪ ਨੂੰ ਤਬੀਅਤ ਲੱਗੇ ਮੈਂ ਸਹਿਬ ਨਬੀ ਸਾਰੇ ਦੇ ਸਾਰੇ ਮੇਰੀ ਗੱਲ ਸਮਝਦੇ ਪਏ ਨੇ ਇਨ ਤੇ ਸਾਰੇ ਛੋੜ ਕੇ ਲੱਗੇ ਗਏ ਇੱਕ ਜੁਮਲਾ ਅੱਗੂ ਸ਼ਾਇਦ ਮੈਂ ਨਾ ਪੜ੍ਹ ਸਕਾਂ ਮੈਂ ਹੁਣ ਤੇਰੇ ਹਵਾਲੇ ਕਰ ਦੇਣਾ ਸ਼ਬੀਰ ਇਸ ਧੀ ਦੀ ਇਤਾਤ ਇੰਜ ਕਰਦੇ ਹਨ ਜਿਵੇਂ ਵਕਤ ਦੇ ਹਰ ਮੁਹੰਮਦ ਤੇ ਇੱਕ ਬਤੂਲ ਦੀ ਇਤਾਤ ਵਾਜਬੇ ਜਿਵੇਂ ਮੁਸਤਫਾ ਸੈਯਦਾ ਨੂੰ ਉਮੇ ਅਬੀਆ ਸਮਝਦੇ ਹਨ ਤੁਹਾਡੇ ਡਿਗਰੇ ਤੂੰ ਹੈਰਾਨ ਆ ਮੈਂ ਇਵੇਂ ਮੁਸਤਫਾ ਦਾ ਇਹ ਬਚੜਾ ਇਸ ਧੀ ਦੀ ਇਤਾਤ ਕਰਦਾ ਹਾਈ ਸਮਝ ਗਏ ਹੁਣ ਸਾਰੇ ਅਜ਼ਾਦਾਰ ਇਵੇਂ ਇਤਾਤ ਕਰਦਾ ਹੀ ਬੰਦੇ ਗਲਤ ਪੜ੍ਹਦੇ ਨੇ ਪੜ੍ਹਨ ਵਾਲੇ ਬੇ ਸ਼ਬੀਰ ਜਿਹੜਾ ਹੈ ਉਹ ਯਤੀਮ ਸਮਝ ਕੇ ਚਾਹੁੰਦਾ ਨਾ ਹੀ ਆ ਲੋਕ ਪਤਾ ਨਹੀਂ ਕਿਹੜੀਆਂ ਗੱਲਾਂ ਸ਼ਬੀਰ ਇਤਾਤ ਕਰਦੇ ਹਨ ਜਿਵੇਂ ਮੁਸਤਫਾ ਬਤੂਲ ਦੀ ਇਤਾਤ ਕਰਦਾ ਹੈ ਜਦੋਂ ਇਹ ਸ਼ਹਿਜ਼ਾਦੀ ਫੈਮ ਅਬਾਸ ਹੁਸੈਨ ਦੇ ਸਾਹਮਣੇ ਜਾਵੇ ਆ ਤੇ ਹੁਸੈਨ ਆਪਣੀ ਮਸਨਤ ਤੋਂ ਉੱਠ ਕੇ ਉਹਨਾਂ ਇਸਤਕਬਾਲ ਕਰਦਾ ਹੈ ਜਿਵੇਂ ਮੁਹੰਮਦ ਬਤੂਲ ਦਾ ਇਸਤਕਬਾਲ ਕਰਦਾ ਹੈ ਅੱਲਾਹ ਅਕਬਰ ਤੇਰੇ ਹਾਏ ਕਰਨ ਤੋਂ ਸਦਕੇ ਤੇ ਸ਼ਬੀਰ ਦੋਵੇਂ ਬਾਈ ਖੋਲ ਕੇ ਆਦਾ ਹੈ ਬਿਸਮਿਲਲਾ ਆਓ ਮੇਰੇ ਵਿਹੜੇ ਦੀ ਜ਼ੀਨਤ ਬਚੜੀ ਆਓ ਮੇਰੇ ਵਿਹੜੇ ਦੀ ਜ਼ੀਨਤ ਬਚੜੀ ਆਓ ਮੇਰੇ ਬਾਦ ਮਦੀਨੇ ਦੇ ਵਿੱਚ ਮਸਨਦ ਇਮਾਮਤ ਸੰਭਾਲਣ ਵਾਲੀ ਬਚੜੀ ਕਿਸੇ ਤੇ ਸਮਝਿਆ ਮੈਂ ਕੀ ਆਖਿਆ ਆਓ ਮੇਰੀ ਲਾਇਕ ਸ਼ਹਿਜ਼ਾਦੀ ਇੱਜ਼ਤਦਾਰ ਅਜ਼ਾਦਾਰੋ ਛੱਬੀ ਰਜਬ ਵਾਲੇ ਦਿਹਾੜੇ ਛੱਬੀ ਰਜਬ ਵਾਲੇ ਦਿਹਾੜੇ ਸ਼ਬੀਰ ਜਦੋਂ ਆਖਿਆ ਬਈ ਅੱਜ ਰਾਤ ਫਰਿਸ਼ਤ ਬਣਾ ਅੱਬਾਸ ਹੁਸੈਨ ਵੱਖਰੀਆਂ ਜਾਈ ਲੱਭਦਾਈ ਸਤਾਈ ਰਜਬ ਛੱਬੀ ਰਜਬ ਨੂੰ ਵੱਖਰੀਆਂ ਜਾਈ ਲੱਭਦਾਈ ਧੀਆਂ ਲਿਆ ਕਿਉਂ ਸ਼ਬੀਰ ਚਾਹੁੰਦਾ ਈ ਮੈਂ ਧੀ ਨੂੰ ਰੋਵਾਂ ਹੁਸੈਨ ਚਾਹੁੰਦਾ ਈ ਮੈਂ ਧੀ ਦੀ ਅਜ਼ਾਦਾਰੀ ਕਰਾਂ ਜੇ ਸਮਝੀਏ ਬਿਸਮਿਲਾ ਸ਼ਬੀਰ ਵੱਖਰਾ ਖਲੋਤੈ ਬੜੀ ਮੁਕਾਣੇ ਸਦਰ ਤੇ ਮੇਰੇ ਹਿੱਸੇ ਦੀ ਮੁਲਕ ਦੇ ਮੈਂਬਰਾਂ ਤੇ ਹੋਈ ਹੁਸੈਨ ਵੱਖਰਾ ਖਲੋਤੈ ਅਦਿਲ ਵੱਖਰਾ ਕੇ ਸ਼ਬੀਰ ਕੰਮ ਕਿਹੜਾ ਕੀਤਾ ਹੁਸੈਨ ਆਸਤੀਨ ਦਾ ਬਟਨ ਖੋਲ ਕੇ ਇਹ ਹੱਥ ਰੱਖਿਆ ਇੱਥੇ ਤੇ ਸ਼ਬੀਰ ਇਹ ਹੱਥ ਰੱਖਿਆ ਇੱਥੇ ਸ਼ਾਬਾਸ਼ ਤੇਰੇ ਸਮਝਣ ਤੋਂ ਸਦਕੇ ਬਾਈ ਵਿਛੋੜਾ ਸਮਝਾਵਾਂ ਇੱਥੇ ਰੱਖ ਕੇ ਤੇ ਸ਼ਬੀਰ ਰੋਣਾ ਸ਼ੁਰੂ ਕੀਤਾ ਅਚਾਨਕ ਹੁਸੈਨ ਦੇ ਕਦਮਾਂ ਤੇ ਦੋ ਹੱਥ ਆਏ ਹੱਥ ਆਉਂਦੇ ਹਨ ਜਿਹਦੇ ਹੱਥ ਕਲਮ ਹੋ ਗਏ ਮਾਤਮ ਦੀ ਕਰੋ ਤਿਆਰੀ ਨਾ ਅੱਜ ਨਾ ਰੋਸੇ ਤੇ ਕਦੋਂ ਰੋਸੇ ਯਾਰ ਜਿਤਨੀ ਵਾਰੀ ਆਖੋ ਮੇਰੀ ਨੌਕਰੀ ਹੈ ਹੱਥ ਹੁੰਦੇ ਹਨ ਜਿਹਦੇ ਹੱਥ ਕਲਮ ਹੋ ਗਏ ਹੁਣ ਮੇਰੇ ਵੱਲ ਵੇਖ ਸੋ ਸ਼ਬੀਰ ਕੋਸ਼ਿਸ਼ ਕੀਤੀ ਹੈ ਮੈਂ ਹੰਝੂ ਲੁਕਾਵਾਂ ਹੁਸੈਨ ਹੰਝੂ ਪੋਜੀਆਂ ਇਸਰਾਰੇ ਇਮਾਮਤ ਸਮਝਣ ਵਾਲੇ ਗਾਦੀ ਆਪਣੀ ਪੇਸ਼ਾਨੀ ਸ਼ਬੀਰ ਦੀ ਤਯਬ ਨਾ ਲਾਇਨ ਤੇ ਰੱਖੀ ਇੱਥੇ ਇੱਕ ਗਾਦੀ ਗੱਲ ਕੀਤੀ ਹੈ ਜਿਹਦੇ ਘਰ ਧੀ ਹੈ ਉਹ ਬੰਦਾ ਤੜਪ ਜਾ ਸੀ ਕਦਮਾਂ ਤੇ ਹੱਥ ਰੱਖ ਕੇ ਤੇ ਰੋ ਕੇ ਪਿਆਦਾ ਬਾਬਾ ਅਲੀ ਅਕਬਰ ਦਾ ਨਹੀਂ ਨਾ ਨਿਭਦੀ ਧੀ ਬਗੈਰ ਅੱਲਾ ਮਾਨ ਬਾਬਾ ਅੱਲਾ ਮਾਨ ਬਾਬਾ ਰਲਿਆ ਬਾਦਸ਼ਾਹ ਦੇ ਮਾਤਮੀ ਸਬਰ ਕਰੋ ਸਾਰੇ ਅਜ਼ਾਦਾਰ ਮੈਂ ਤੁਹਾਨੂੰ ਵਹਿਣ ਦੇ ਕਰੀਬ ਕਰਾਂ ਬਾਬਾ ਅਲੀ ਅਕਬਰ ਦਾ ਨਹੀਂ ਨਾ ਨਿਭਦੀ ਧੀ ਬਗੈਰ ਮਰ ਜਾਵਣ ਅਲੱਗ ਅਲੱਗ ਜੁਮਲਾ ਸੈਯਦ ਰੋ ਕੇ ਆਦਾ ਗਾਦੀ ਨਿਭਦੀ ਵੀ ਨਹੀਂ ਸਰ ਚਵੇ ਮਾਤਮੀ ਸਖੀ ਦੇ ਗਾਦੀ ਨਿਭਦੀ ਵੀ ਨਹੀਂ ਦਵਰ ਜੀ ਮੈਂ ਲੈ ਕੇ ਵੀ ਨਹੀਂ ਜਾਣੀ ਨਿਭਦੀ ਵੀ ਨਹੀਂ ਮੈਂ ਲੈ ਕੇ ਵੀ ਨਹੀਂ ਜਾਣੀ ਮੌਲਾ ਜੀ ਤੋਂ ਨਿਭਦੀ ਨਹੀਂ ਮੈਂ ਕਰਦਾ ਨੂਰੀ ਮਹਬਲ ਤਿਆਰ ਤੇ ਬਹਾ ਆਪਣੀ ਦੀਨ ਹੋ ਤੇ ਨਾਲ ਲੈ ਜਾ ਸੈਯਦ ਆਦਾ ਗਾਦੀ ਤੂੰ ਜੋ ਹੈ ਮੇਰਾ ਮੁਸ਼ੀਰ ਤੇ ਜਰਨੈਲ ਤਿੰਨ ਪਿਆ ਦੱਸਣਾ ਬਰਦਾਸ਼ਤ ਨਹੀਂ ਹੁੰਦਾ ਮੇਰੇ ਵੇਦਿਆਂ ਕੋਈ ਦੂਜੀ ਵਾਰੀ ਮੇਰੀ ਮਾਂ ਨੂੰ ਮਾਰੇ ਉਹ ਅੱਗੇ ਮੈਂ ਵੇਂਦਾ ਰਿਹਾ ਮੇਰੀ ਅੱਖੀ ਦੇ ਸਾਹਮਣੇ ਮੇਰੀ ਮਾਂ ਮਰੀਂਦੀ ਰਹੀ ਉਹ ਮੈਥੋਂ ਬਰਦਾਸ਼ਤ ਹੀ ਨਹੀਂ ਹੁੰਦਾ ਮੇਰੀ ਅੱਖੀ ਦੇ ਵੇਦਿਆ ਕੋਈ ਦੂਜੀ ਵਾਰੀ ਮੇਰੀ ਮਾਂ ਨੂੰ ਸਦਕੇ ਆਪਣਾ ਆਪਣਾ ਗਿਰੀਆ ਬੁਲੰਦ ਕਰੋ ਬਈ ਮੇਰੀ ਦਾਖਰੀ ਵਾਸਤੇ ਤਾਂ ਨਹੀਂ ਜਿਹੜੇ ਪਰਦੇ ਚ ਆਈ ਹੋਈ ਉਹ ਤੁਹਾਡੇ ਤੇ ਉਮਲ ਅਜ਼ਾ ਰਾਜ਼ੀ ਹੋ ਜਾਵੇ ਜਿਹੜੀ ਪਰਦੇ ਚ ਆਈ ਹੋਈ ਹੈ ਉਮਲ ਅਜ਼ਾ ਰਲ ਕੇ ਰੋਣਾ ਚਾਹੁੰਦੇ ਆ ਇੱਜ਼ਤਦਾਰ ਰਜ਼ਾਦਾਰੋਂ ਜੁਮਲਾ ਮੇਰੇ ਮੂੰਹ ਚੋਂ ਇੱਕ ਨਿਕਲਿਆ ਪਿਛਲੇ ਦਿਨਾਂ ਦੇ ਵਿੱਚ ਪਾਕਾ ਕਰਮ ਕੀਤਾ ਮਾਲਕ ਹੀ ਜੋ ਅਖਵਾਉਂਦੇ ਨੇ ਇਨਸਾਨ ਦੀ ਕਿਆ ਔਕਾਤ ਹੈ ਬੜਾ ਗਿਰੀਆ ਹੋਇਆ ਸ਼ਬੀਰ ਸ਼ਬੀਰੋ ਗਰੀਬ ਹੈ ਹੁਸੈਨ ਖਾਨ ਜੀ ਉਹ ਗਰੀਬ ਹੈ ਬੋਲੇ ਜਿਹੜਾ ਮਦੀਨੇ ਮੌਜੂਦ ਆਈ ਅੱਖੀ ਦੇ ਸਾਹਮਣੇ ਮਾਂ ਮਰੀਂਦੀ ਰਹੀ ਕਰਬਲਾ ਅੱਖੀ ਦੇ ਸਾਹਮਣੇ ਧੀ ਮਰੀਂਦੀ ਰਹੀ ਜਿਹਨੇ ਮਾਤਮ ਦਾ ਵੱਲ ਨਹੀਂ ਆਇਆ ਉਹਦਾ ਆਪਣਾ ਨਸੀਬ ਹੈ ਉਹਦਾ ਆਪਣਾ ਮੁਕੱਦਰ ਹੈ
कमर बड़ा रोसन अजादारा दिया शाला मालक मुश्किल गिरिए दे सदके हल फरमावे ए गिरिए दा खजाना बीबी तो नता कर दे रवन ते वसदे रवो अजादार बादशाह हुसैन दे मातमी। चलो मैं एक जुमला तेरे हवाले होर करना चाहना विछोड़े दी सतर तो पहले एक सतर ओ हिस्सा है चलो कल मैं दाखला पढ़िया कंजूसी ना हो जावे ओ बड़ा इज्जतदार मसैब दा हिस्सा है मैं चाहना मैं जरूर पढ़ा महमल गिल 120 महमल होवन जिन्ना ते गिलाफ लगे ऐतां बैठियां मेरी नौकरी है भाई 36 मामलोवन जिंदे ते पानी दियां मशकां ए चोखे जवान जड़े बैठे हो मेरे हम उम्र मातमी ये जुमला थोड़े हिस्से दे ते तुसी वसूल फरमाना सोना करके 18 मामलोवन जिंदे ते अकबर दी बरात दे कपड़े आ मैं सदके जावा जड़ा अदब तेरो सकदा है बिस्मिल्लाह 18 मामलोवन जिंदे ते अकबर दी बरात दे कपड़े आ जिंदगी एडे तई हाय ने निकली जवार जी मैं ओदे वास्ते अगला जुमला आखना चाहना ना समझ आई होवी जेड़ा बंदा जानदा है जो आले मोहम्मद दा सब तो वड्डा अरमान केड़ा है उस बंदे ते हाय ते मातम वाजब है 46 मां बलोवान जिंदे ते अली दियां धियां दियां चादरां आ मैं तेन समान शबीर दा गिण देवां जिन्ना मातम करना है 46 मां बलोवान जिंदे ते अली दियां धियां दियां चादरां हन गल उंदे नाल जिंदे घाजर धीए जाकर ते निस वास्ते आंदा है जो मोमन बहाने नाल रो सकदा है तू शबीर नु रो जरूर लवे 5 मामल बच गए नूरी परदा अब्बास टुरिया कदमां ते हाथ बादशाह अली अकबर दा बादशाह बाबा सुल्तान अली अकबर दा सुल्तान बाबा करीम अली अकबर दा करीम बाबा ए 5 मामल जड़े बच गए समान पूरा हो गया वापस ले जावा पता नहीं किवें तड़प से सतर सुन के जो तेरे इत्थे जो खाके शिफा है शबीर उठिया अदे नामे गा दी ना 5 मामला दी चौकी लोड़े अब्बास दिन करना की ये रो के अदे 5 मामल हवेली च ले जा अकबर दी मां दे बूवे ते जाके बहा इना 5 मामला ते मेरी धी दा दाज सवार करो ओ जड़े लुटन आवन उन्हां ने पता ते लगे अली जैसे अमीर दी पोतरी है शबीर सरदार दी धी है हसन दी नो मैं कुर्बान जावा मंगण दी कोशिश करे जड़ी अखे हंज नहीं तरी ओदे जिगरे तो मैं हैरान एक बारी मजलिस सन्नाटा होवे ते मेरी सतर सुने जैयद अजादारन बाबा गुलाम नबी भट्टी भाई नसीम दी 3 साल पहले मालिक दी बारगाह चले गए और भी 3 साल पहले दी गल ने मैं किले भट्टियां पढ़दा पियाई इत्थे मजलिस जो बैठा ही ते उठ खलोता आदा गुलाम बस समझ में नहीं समझया इन्हां ने वध समझया सिर ते बां रख के उस जुमला आखिया ते किले भट्टियां मजलिस मेरे हिस्से दी मुक गई इत्थे हाथ रख के पैदा गुलाम बस इन्हां ने दस शबीर गरीब ते नाई हुसैन एडा अमीर आई जिंदी एक धी दा दाज लुटण ते 9 लख दे 3 घंटे लग गए ओ जेड़ा भी लुटन आया खाली हाथ नहीं गया कोई हत्था दे जेवर ले गया कोई गल दे जेवर ले गरिया बुलंद फरमाओ भाई अपनी अपनी बका वधाओ अपनी अपनी मेराजे गिरिया वधाओ मैं थोन वेण दे करीब करा या सैयदा शबीर एडा अमीर आई मेरी नौकरी है भाई दिल्ली एक धी दा दाज लुटन ते 9 लख दे 3 घंटे लगे महसूस करो गिरिए दी आवाज ज्यादा है माइक दी घट है कोशिश करिए वेणे च कमी पूरी होवे ते मैं विछोड़े दी सतर आखा हर आयत सवार हो गई एक तफसीर आई आले मोहम्मद दी जिनों कई कुरान लैन तुरे एक तफसीर आई कुल आले मोहम्मद दी जिनों कई कुरान लैन तुरे तुरे लैन कुरान वखरियां मजलसां बणदियां ने इस गल उते कितने कुराना दी किवें तफसीर आई लैन तुरे इक्को वालिया कईयां कुराना दी तफसीर तुरे सरदार जाफर तैयार दा वेड़ा गैरतमंद जाफर तैयार दा पुत्र सामने 18 बनो हाशम दे जवान मिन वेख्या सामने आके सतर जरूर सुने सामने आके फरमाया मैं भैन लैन आया अदे मालिक ना कोई नहीं लेकिन एक मिन्नत है केड़ी मिन्नत कमरे चो बाहर आ लिया वो लेके आवे जिस वापस पहुंचानी है
ਪਤਾ ਨਹੀਂ ਕਿਹਨੂੰ ਸਮਝ ਆਈ ਇਸ ਗੱਲ ਦੀ ਤੇ ਕਿਹਨੂੰ ਨਹੀਂ ਆਈ। ਜਿਸ ਵਾਪਸ ਪਹੁੰਚਾਣੀ ਹੈ ਦਰਦ ਦਾ ਜੁਮਲਾ ਆਖਾਂ, ਸ਼ਬੀਰ ਕਦਮ ਪਿੱਛੇ ਹਟਿਆ ਤੇ ਅਕਲ ਮਾਰ ਕੇ ਆਦਾ ਆਓ ਗੈਰਤੁੱਲਾ, ਅੱਲਾਹੁ ਅਕਬਰ, ਆਓ ਗੈਰਤੁੱਲਾ, ਇੱਜ਼ਤ ਖੁਦਾ ਲੈ ਕੇ ਬਾਹਰਾ ਮੈਂ ਕੁਰਬਾਨ ਹੋ ਜਾਵਾਂ, ਆਓ ਗੈਰਤੁੱਲਾ। ਹੰਜ ਨਾਲ ਰੋਂਦੇ ਪਏ ਹੋ, ਇਹੋ ਤੇ ਚੰਦ ਆਈ ਖੁਦਾ ਦੀ ਕਸਮ ਏ, ਮਹਿਮਲ ਨੂਰੀ ਆ ਕੇ ਬੈਠਾ, ਮਾਮਲ ਨੂਰੀ ਆ ਕੇ ਬੈਠਾ, 18 ਬਨੋ ਹਾਸ਼ਮ ਦੇ ਜਵਾਨ ਟੁਰੇ। ਇੱਥੇ ਮੈਂ ਇੱਕ ਜੁਮਲਾ ਆਖਣਾ ਚਾਹਨਾ, ਬੰਦੇ ਆਦੇ ਨੇ ਕਿ ਅਲੀ ਦੀਆਂ ਧੀਆਂ 28 ਦੀ ਰਾਤ ਏਡੀਆਂ ਉੱਚੀਆਂ ਰੋਨੀਆਂ, ਬੈ ਉਰਵਾ ਗਫਾਰੀ ਜਿਹੜਾ ਬੱਦਲ ਦੀ ਆਵਾਜ਼ ਨਹੀਂ ਸੁਣ ਸਕਦਾ ਤੇ ਉਸ ਵਹਿਣਾ ਦੀ ਆਵਾਜ਼ ਸੁਣੀ ਨਾ ਬਾਬਾ। ਅਲੀ ਦੀ ਧੀ ਦੇ ਲਹਿਜੇ ਦੇ ਪਰਦੇ ਦਾ ਨਾਂ ਅੱਬਾਸ ਹੈ, ਅਲੀ ਦੀ ਧੀ ਦੇ ਲਹਿਜੇ ਦੇ ਪਰਦੇ ਦਾ ਨਾਂ, ਤੁਹਾਨੂੰ ਸਮਝ ਨਹੀਂ ਆਈ ਮੈਂ ਕੀ ਆਖਿਆ, ਅਲੀ ਹੈ। ਔਰ ਮਸਤੂਰ ਉੱਚਾ ਵਹਿਣ ਨਹੀਂ ਕਰਦੀ, ਹੁਣ ਮਰ ਜਾਣ ਵਾਲਾ ਜੁਮਲਾ ਨੇ ਬੰਗਾਲੀ ਵਾਲਿਆ ਅਕੀਦੇ ਵਾਲੇ ਅਜ਼ਾਦਾਰ ਤੇ ਮਾਰਫਤ ਵਾਲੇ ਲੋਕਾਂ ਫਕੀਰ ਦੇ ਨੌਕਰਾਂ, ਮੈਨੂੰ ਵੇਖੋ ਤੇ ਮੈਂ ਜੁਮਲਾ ਕਾਂ, ਲੇਕਿਨ ਉਰਵਾ ਆਵਾਜ਼ ਤੇ ਸੁਣੀਏ, ਉਸ ਕਿੰਦੀ ਆਵਾਜ਼ ਸੁਣੀਏ, ਲੈ ਆ ਕੁਰਾਨ ਰੱਖ ਮੇਰੇ ਸਿਰ ਤੇ ਮੈਂ ਕਸਮ ਚਾ ਦੇਨਾ। ਜਦੋਂ ਅਲੀ ਦੀ ਧੀ ਪਹਿਲਾ ਕਦਮ ਚਾਇਆ ਹੈ, ਉਦੋਂ ਗਾਦੀ ਤੇ ਸਜਾਦ ਇੱਕ ਦੂਜੇ ਦੇ ਗਲੇ ਲਪਾਈਆਂ ਨਬਾਹੀ, ਉਹ ਏਡੇ ਉੱਚੇ ਵਹਿਣ ਕਰਕੇ ਰੁਲਨੇ ਨੇ, ਉਰਵਾ ਬੀਵੀ ਦਾ ਹੱਥ ਲਪਿਆ ਹੈ, ਆਦੇ ਸੈਯਦ ਇਨ ਪੇ ਰੋਂਦੇ ਨੇ ਜਿਵੇਂ ਹਸਨ ਦੇ ਜਨਾਦੇ ਤੇ। ਅੱਲਾ ਮਾਨ ਯਾ ਸੈਯਦਾ, ਕੋਸ਼ਿਸ਼ ਕਰਿਆ ਮੈਂ ਤੁਹਾਨੂੰ ਵਹਿਣ ਤੱਕ ਪਹੁੰਚਾਵਾਂ, ਕੋਸ਼ਿਸ਼ ਕਰਿਆ ਮੈਂ ਤੁਹਾਨੂੰ ਵਹਿਣ ਤੱਕ ਪਹੁੰਚਾਵਾਂ। ਇੱਜ਼ਤਦਾਰ ਧੀ ਅਲੀ ਦੀ ਉੱਠੀ, ਇੱਜ਼ਤਦਾਰ ਧੀ ਅਲੀ ਦੀ ਉੱਠੀ, ਤਫਸੀਰੇ ਨਾ ਦੇ ਅਲੀ ਪੜਿਆ, ਇਹਦੇ ਚ ਵੀ ਬੜਾ ਇਸਰਾਰ ਹੈ ਮੈਂ ਕਿਉਂ ਪੜਿਆ। ਉੱਠੀ ਧੀ ਅਲੀ ਦੀ, ਸੱਜੇ ਪਾਸੋਂ ਆ ਕੇ ਅਕਬਰ, ਖੱਬੇ ਪਾਸੇ ਆਇਆ ਹੁਸੈਨ, ਸੱਜਾ ਹੱਥ ਅਕਬਰ ਦੀ ਆਵਾਜ਼, ਖੱਬਾ ਹੱਥ ਹੁਸੈਨ ਦੀ ਆਵਾਜ਼। ਅੱਬਾਸ ਕੰਮ ਕਿਹੜਾ ਕੀਤਾ, ਦਰਵਾਜ਼ੇ ਤੇ ਆ ਕੇ ਗਾਦੀ ਦੋਵੇਂ ਹੱਥ ਰੱਖੇ, ਆਲੀਆ ਪਹਿਲੇ ਨਲੈਨ ਸਮੇਤ ਕਦਮ ਮੇਰੇ ਹੱਥ ਰੱਖ, ਉਹ ਮੈਂ ਕੁਰਬਾਨ ਹੋ ਜਾਵਾਂ, ਨਲੈਨ ਸਮੇਤ ਕਦਮ ਮੇਰੇ ਹੱਥ ਰੱਖ, ਵਤ ਵਿਹੜੇ ਡਟੋਰ ਮੈਂ ਦੱਸਾਂ ਜ਼ਮਾਨੇ ਨੂੰ ਤੇਰੀ ਨਲੈਨ ਦੀ ਇੱਜ਼ਤ ਕਿਆ ਹੈ। ਜਿਹਨੂੰ ਇੰਜ ਰੋਣ ਆਉਂਦਾ ਹੈ ਬਿਸਮਿਲਲਾ, ਅਲੀ ਦੀ ਧੀ ਅੱਬਾਸ ਨੂੰ ਝੁਕਦਿਆਂ ਵੇਖ ਕੇ ਆਖਿਆ, ਬਾਬੇ ਦੀ ਸ਼ਬੀ, ਬਾਬੇ ਦੀ ਸ਼ਬੀ, ਨਹੀਂ ਸਮਝ ਆਈ ਗੱਲ ਦੀ, ਬਾਬੇ ਦੀ ਸ਼ਬੀ, ਸਰਚਾ ਮੈਂ ਤੈਨੂੰ ਕਦੀ ਝੁਕਦਾ ਬਰਦਾਸ਼ਤ ਨਾ ਕਰਾਂ। ਹੁਣ ਇੱਥੇ ਕੰਮ ਹੋਇਆ, ਅੱਛਾ ਭੈਣ ਭਰਾ ਨੌਕਰ ਦੀ ਇੱਕ ਮਿੰਨਤ ਮੰਨਸੋ, ਜਿੱਥੇ ਆਖਿਆ ਚੁੱਪ ਮੈਂ ਚੁੱਪ, ਨੌਕਰ ਦੀ ਇੱਕ ਮਿੰਨਤ ਮੰਨਸੋ, ਜੀ ਅੱਬਾਸ ਇੱਕ ਕੰਮ ਕਰਨ ਦਿਓ, ਇੱਕ ਮਿੰਟ ਸ਼ਬੀਰ ਆਲੀਆ ਰੋਕੋ, ਵਿਹੜੇ ਚ ਗਾਜ਼ੀ ਆ ਖਲੋਤਾ ਸਹਿਨ ਦੇ ਵਿੱਚ ਜਿੱਥੇ ਸਾਹਮਣੇ ਮਾਂਬਲ ਆਈ, ਇਹ ਆਸਤੀਨ ਅੱਬਾਸ ਖੋਲੀ, ਬਿਲਾ ਤਸ਼ਬੀਹ ਮੇਰੇ ਵੇਖਣਾ ਨਹੀਂ, ਆਸਤੀਨ ਖੋਲ ਕੇ ਗਾਦੀ ਤਲਵਾਰ ਦੇ ਮਿਆਨ ਚ ਕੱਢ ਕੇ ਤਲਵਾਰ ਲੰਗੀ ਕੀਤੀ, ਉੱਤਾਂ ਵੇਖਿਆ ਫਰਿਸ਼ਤਿਓ ਮੈਂ ਅਲੀ ਦਾ ਜਲਾਲੀਆਂ ਵਾਲਾ ਪੁੱਤਰ, ਮੈਨੂੰ ਭੈਣ ਤੇ ਭਰਾ ਦੀ ਚੁੱਪ ਖਾ ਗਈ ਹੈ, ਇੱਕ ਵਾਰੀ ਗੱਲ ਮੈਂ ਆਪ ਕਰਨਾ, ਦੂਜੀ ਵਾਰੀ ਮੈਂ ਨਹੀਂ ਬੋਲਦਾ, ਮੇਰੀ ਤਲਵਾਰ ਬੋਲਦੀ, ਮੈਂ ਇੱਕੋ ਵਾਰੀ ਆਖਣਾ ਤੇ ਅੰਬਲ ਹੋਣਾ ਚਾਹੀਦਾ ਹੈ। ਅਰਸ਼ ਤੋਂ ਆਵਾਜ਼ ਆਈ, ਹੁਕਮ ਅੱਬਾਸ, ਹੁਕਮ ਉਸਤਾਦ ਦਾ ਬਚੜਾ, ਗਾਦੀਆ ਦਇਆਲ ਹਿਜਾ, ਜਿਹਨੂੰ ਪਤਾ ਲੱਗਿਆ ਮੈਂ ਕੀ ਆਖਿਆ, ਵਾ ਤੁਹਾਨੂੰ ਮਾਤਮ ਤੇ ਕਰਨਾ ਚਾਹੀਦਾ, ਇਰਾਦਾ ਤੇਰੀ ਪੜੀਏ ਬੈਣ, ਇਰਾਦਾ ਤੇਰੀ ਪੜੀਏ ਬੈਣ, ਜਿੱਥੇ ਜਿੱਥੇ ਮਾਤਮੀ ਮੌਜੂਦ ਹੋ, ਆਦੇ ਅਲ ਹਿਜਾ ਪਰਦਾ ਕਰ ਜਾਓ, ਉਹ ਬਾਹਰ ਪਈਆਂ ਦੀਏ ਜਿੰਦੀ ਅੰਮਾ ਦਾ ਜਲਾਜ਼ਾ ਅਧਰਾ ਤੇਲੇ ਉੱਠਿਆ ਹੈ। ਯਾ ਸੈਯਦਾ, ਯਾ ਸੈਯਦਾ, ਯਾ ਸੈਯਦਾ, ਚੰਨ ਮੰਗਣ ਦੀ ਕੋਸ਼ਿਸ਼ ਕਰਿਆ ਹੈ ਬਾਦਸ਼ਾਹ ਦੇ ਜਿੱਥੇ ਜਿੱਥੇ ਮਾਤਮੀ ਮੌਜੂਦ ਹੋ,
तेरी हाय निकली है आलिया पहला कदम चाया है अब्बास आलिया दी कण पिछो आया है सिर दे उतो गादी पग लाई है वफादार रब्बुल रबाब जमीन ते बह गई है जिथे अली दी दी कदम रख दी है गादी पग दे नाल कदमा दे निशान वदा मिटैंदा है आदे नौकर दुआ पिया मंगदई इंशाल्लाह इंजे वसदी रवे अल्लाह मान अल्लाह मान अल्लाह मान मेरे लफ्ज दी समझ आवे ते मातम जरूर करे आया मातम जरूर करे आया इज्जतदार ज़ादारो मेरी सैन पहला कदम चाया आ तेनु दसा कदी ते वसदी आई पहला कदम चाया है कुरान दी कसम है मदीने दी नगरी हल गई दूजा कदम चाया है मलाइका तो तस्मियां छोट गईया ते अरश दे बूहे बंद हो गए तीजा कदम मेरी सैन चाया है उरा मेरे अल वेखो मेरी सैन अकबर दी आवाज छड़ी अब हुसैन दी छोड़ी दोवे तलियां जमीन ते टेके आदिए वे बाबा अली अकबर दा अल्लाह दे ना ते बहन नु डसा अजे चोखा टुरना है हो मैं थक भैया मेरे दर्दा दा भाई वाले तुसा जान दे हो जड़ा बंदा हाथ रखता है ते आलिया दे टुरण ते मातम नहीं करदा उन्हों की पता है हुसैन दी शहादत की है जड़ा बंदा इत्ते हाय करे मैं चाहना मैं अगला वेण कुन के सवार जी सुनावा कुरान दी कल बच्चे पढ़ा जितनी बारी आखो अजे चोखा टुरना है और मैं थक भैया मेरे दर्दा दा भाई वाले कसरत नाल मजलिस से जवान सारे मातमी बुजुर्ग सवार बैठे हो सवार मेरी सदर समझे है कुरान दी कसम है शब्बीर टकरां दी वारां ते मारनियां शुरू कीतियां गादियां दे क्यों वधा रोने आदे चौदह कदमां ते थक पईए अल्लाह दे नां ते पुछ दे किवें टुरसी विच ओ बाजारा दे मोबाला ना ललुकाए किवे पड़सी खुतबे करो भाई मातम परदेदार भी करो बार पता लगे बंदियां नू थोड़ा नुकसान होया है ओ वालिया पे टुर दिए शबीर इज्जत तौहीद लेके वतन तो पे टुर गई हर बंदा मैं वेखे मैं अगला जुमला का या सैयदा मातमी इजाजत दियो ते अगली सतर पढ़ना चाहना ए जुमला मेरा नहीं असर अजर खान दिल बड़े है भट्टी मरहूम दा भट्टी साहब दियान अजे महमल दूर आई शबीर दे सजाद अपनी अमानत संभाल तेरी आए निकली है सजाद लेड़े आया उरा मेरे अलवे को मर जान ला जुमला मंजर केड़ा है घेन टेक हुसैन हो कच्चा वेदी खड़ा वेखे भय ननुवादा पुत्रा दे हाथ लब के आदे अल्लाह साई गल कतल साडे ते हायो मुकवे इंदा कदम ना बाहर या हुसैन या हुसैन बनिए शराब मंगिया है सारे आप झोली फैला के मंगिया है हर कोई झोली बनावे ते मैं बहना खा हो गई मेरी सैन मामल ते सवार जीना बुलंद करो मातमियों मैं जुमला का हो गई मेरी सैन मामल ते सवार अबादे पियालंद टोर मामल जिन्ना अजे हाय नी कीती गादी मुहार न पिए उरा मेरे अलवे गया अबा मुहार न पिए ते शबीर घोड़े ते चढ़िया आया बुवे ते बैठी आई सैयदा निखड़ी उठी वे गए कि अस प्यो प्या टुरदाई ओ धी आई ते ओ प्यो आई कुरान दी कसम है मर जावण आला जुमला शबीर दे घोड़े दे पिछे टुर पईए सैयद मुड़ के आदे ओ मेरा बचड़ा कदों तई टुरदी आसे रो के आदिए जे तई तो दिसदार आसे ओ तई मैं टुरदी रासा बर्बाद वेड़ा हो गया अकबर भी छड़ के टुरया असगर भी कोई नहीं रुकिया नुकसान मेरा
ਜਿਹੜਾ ਨਹੀਂ ਰੋਂਦਾ ਵਿਛੋੜੇ ਤੇ ਵਤੋ ਸ਼ੀਏ ਉਹ ਆਜ਼ਾਦਾਰ ਹੈ ਜਿਹੜਾ ਵਿਛੋੜੇ ਤੇ ਮਾਤਮ ਨਹੀਂ ਕਰ ਸਕਦਾ। ਹਾਂ ਭਾਈ ਮੰਗਣਾ ਤੁਸਾਂ ਆਪੇ ਮੇਰਾ ਦਿਲ ਏ ਮੈਂ ਕਰਬਲਾ ਲਿਆ ਦੇ ਦਰ ਦਰ ਕੁਰ ਲਾਵਾਂ। ਉਹ ਮਰ ਜਾਵਣ ਵਾਲਾ ਜੁਮਲਾ ਆਜ਼ਾਦਾਰਾ ਇੱਕ ਇੱਕ ਸਤਰ ਤੇ ਜੇ ਬਸ ਚ ਹੋਵੇ ਬੰਦਾ ਸਾਹ ਮੁਕਾ ਲਵੇ। ਹਰ ਬੰਦਾ ਇੱਕ ਵਾਰੀ ਮੇਰੇ ਵੱਲ ਵੇਖੋ ਚੱਲ ਮੈਂ ਜੁਮਲਾ ਤਾਂ ਧੀ ਪਿਆ ਦੀ ਆਈ ਜਦੋਂ ਤਾਈ ਤੂੰ ਦਿਸਦਾ ਰਾਸੇ ਉਦੋਂ ਤਾਈ ਮੈਂ ਟੁਰਦੀ ਰਾਸਾ। ਪਹਿਲਾ ਪਿਓ ਵੇ ਕਹਿਣਾ ਤੇਰੇ ਹੁਸੈਨ ਸ਼ਬੀਰ ਘੋੜੇ ਤੋਂ ਲੱਥੇ ਅਮਾਮੇ ਨਾਲੋਂ ਪੱਟੀ ਫਾੜ ਕੇ ਧੀ ਦੀਆਂ ਅੱਖਾਂ ਤੇ ਬੱਧੀਏ ਆਦੇ ਨਾ ਮੈਂ ਦਿਸਦਾ ਨਾ ਤੋ ਟੁਰਸੇ। ਉਹ ਅਲੀ ਦੀ ਪੋਤਰੀ ਦੀਵਾਰਾਂ ਤੇ ਟੱਕਰਾਂ ਮਾਰੀਆਂ ਤੇ ਰੋ ਕੇ ਆਦੀਏ ਆਸਾਂ ਮੁਕਾ ਛੱਡੀਆਂ ਨੀ ਤਾਂਗਾ ਲਾ ਛੱਡੀਆਂ ਨੀ ਮੌਤ ਦੀ ਦੁਆ ਵੀ ਦੇਂਦਾ ਜਾ ਚਾਲੀ ਬੁਆ ਵੀ ਬੰਦੇ ਬਾਬਾ ਤੇਰੀ ਧੀ ਪਾ ਬੰਦੇ ਉਜੜੀ ਨੂੰ ਇੱਕ ਵਾਰੀ ਮਿਲਦਾ ਜਾ ਉਹ ਬਾਬਾ ਇੱਕ ਵਾਰੀ ਗੱਲ ਲਾ ਦੀ ਰੋਸ਼ਾਬਾ ਪੜਾ ਮੈਂ ਵਿਛੋੜਾ ਨਿਖੜੀ ਦਾ ਤੇ ਬੰਦਾ ਮਜਲਸ ਅਜੇ ਤੱਕ ਬਹਿਣੀ ਨਾ ਕਰ ਸਕੇ। ਆ ਮੇਰੇ ਅਲਵੇ ਸ਼ਬੀਰ ਲੱਥਾ ਹੁਸੈਨ ਲੱਥਾ ਤੀਨੋ ਗੱਲ ਨਾ ਲਾਇਆ ਅਜੇ ਵੋ ਬਚੜਾ ਤੇਰੇ ਦਰਦਾਂ ਤੂੰ ਸਦਕੇ ਵੇ ਬਚੜਾ ਤੇਰੇ ਦਰਦਾਂ ਤੂੰ ਕੁਰਬਾਨ। ਹਾਂ ਲਾ ਕੇ ਵਧਾ ਰੋਂਦਾ ਹੌਲੇ ਹੌਲੇ ਅੱਖਾਂ ਬੰਦਣ ਤੇ ਪਿਆਦੀ ਵੇ ਬਾਬਾ ਇੱਕ ਵਾਰੀ ਮੈਨੂੰ ਅਕਬਰ ਮਿਲਾ। ਹਾਂ ਬਈ ਮੇਰੀਆਂ ਪਰਦੇਦਾਰ ਭੈਣਾਂ ਹੁਣ ਮਜਲਸ ਤੁਹਾਡੇ ਹਿੱਸੇ ਦੀ ਹੈ। ਵੇ ਬਾਬਾ ਇੱਕ ਵਾਰੀ ਮੈਨੂੰ ਅਕਬਰ ਮਿਲਾ ਇੱਕ ਵਾਰੀ ਸਾਰੇ ਬੰਦੇ ਦੁਆ ਦੇ ਹੱਥ ਜਾਓ ਤੇ ਮੈਂ ਵੇਣ ਅੱਖਾਂ ਦੁਆ ਦੇ ਹੱਥ ਜਾਓ ਮੇਰੇ ਅੱਲਾ ਸ਼ਬੀਰ ਦੀ ਮਜਲਸ ਹੈ ਤੈਨੂੰ ਮਾਮਲਾ ਦੇ ਟੁਰਨ ਦਾ ਵਾਸਤਾ ਮੌਤ ਹੱਕੇ ਲੇਕਿਨ ਵੰਡ ਵੱਖਰੀ ਕਰ ਪਹਿਲੇ ਭੈਣਾਂ ਮਰਨ ਤੇ ਮੁੜ ਫਿਰਾ ਉਹ ਮਰ ਜਾਂਦੇ ਹਨ ਉਹ ਭੈਣਾਂ ਜਿਨ੍ਹਾਂ ਦੇ ਜਵਾਨ ਫਿਰਾ ਮਰ ਜਾਵਣ। ਅਕਬਰ ਦੀ ਭੈਣ ਅਕਬਰ ਅਲ ਦੌੜੀਏ ਤੇ ਰੋ ਕੇ ਆਦੀਏ ਅਕਬਰ ਤੂੰ ਜਲਦੀ ਆਵੀ ਓ ਵੀਰ ਮੈਂ ਕੋ ਗਿਣ ਕੇ ਜਾਵੇ ਖਾਰੇ ਤੂੰ ਮਲਾਂਦਾ ਵੇਖਣਾ ਪੱਲੋ ਮੈਂ ਤੂੰ ਬਦਵਾਵੇ ਵੀਰ ਨਾ ਛੱਡ ਨਾ ਜਾਵੇ ਯਾ ਹੁਸੈਨ। ਬਸ ਕਰੀਏ ਜਾਂ ਪੜਾਂ ਬੋਲੋ ਮੇਰੇ ਨਾਲ ਬਸ ਕਰਾਂ ਜਾਂ ਪੜਾਂ ਬਸ ਕਰਾਂ ਜਾਂ ਪੜਾ ਬੋਲੋ ਪੁੱਛਣਾ ਤੇ ਪੜਨਾ ਪੁੱਛਣਾ ਤੇ ਪੜਨਾ ਆਖੋ ਤੇ ਅਗਲਾ ਵੇਣ ਪੜਾ ਯਾ ਸੈਯਦਾ ਜਾਣਦੇ ਹੋ ਆ ਵੀ ਮਾਤਮੀਆਂ ਸਾਰੇ ਸ਼ਾਮਲ ਹੋਵੀਏ ਕੁਰਾਨ ਗਵਾਏ ਇਸ ਕੇ ਮੈਨੂੰ ਜ਼ਵਾਰ ਜੀ ਵੀ ਛੋੜੇ ਦੇ ਨਾਲ ਮੇਰੀ ਜ਼ਿੰਦਗੀ ਦੀ ਇਤਨੀ ਹਸਰਤ ਹੁੰਦੀ ਹੈ ਮੁਹਰਮ ਆਵੇ ਮੈਂ ਪੜਾ ਵੀ ਛੋੜਾ ਰਲ ਕੇ ਰੋਵੀਏ ਇੱਜ਼ਤਦਾਰ ਜ਼ਾਦਾ ਰਾਓ ਸ਼ਬੀਰ ਦੀ ਧੀ ਪਿਆਦੀਏ ਵੇ ਬਾਬਾ ਬਾਬਾ ਮੈਂ ਦਾ ਪੱਲੂ ਬਣਿਆ ਹੱਥ ਯਾਰ ਹੋਵੇ ਤੇਰਾ ਮਾਤਾ ਵਾਸਤੇ ਵੇ ਬਾਬਾ ਮੈਂ ਦਾ ਪੱਲੂ ਬਣਿਆ ਆਖ ਆਪਣੇ ਬਚੜੇ ਨੂੰ ਮੈਨੂੰ ਪੱਲੂ ਬਣਾ ਵੀ ਦੇਵੇ। ਅਕਬਰਾ ਦੇ ਕਿਆ ਮੰਗਦੀਆਂ ਦੀਏ ਸੋਨਾ ਚਾਂਦੀ ਕੈਨਾਤ ਦੀ ਕੋਈ ਸ਼ੈ ਨਹੀਂ ਮੰਗਦੀ ਮੰਗਦੀ ਕੀ ਆ ਭੈਣ ਅਲੀ ਅਕਬਰ ਦੀ ਅਕਬਰ ਅਲ ਟੁਰੀਏ ਤੇ ਰੋ ਕੇ ਆਦੀ ਮੈਂ 7 ਸਾਲਾਂ ਦੀ ਬੁੱਢੜੀ ਹਾਂ ਮੈਂ ਕੂਸੀ ਨਾ ਚੁਮਾਇ ਅਕਬਰ ਮੈਂ 7 ਸਾਲਾਂ ਦੀ ਬੁੱਢੜੀ ਇੱਕ ਮਿੰਟ ਬਹਿ ਜਾਓ ਇੱਕ ਮਿੰਟ ਬਹਿ ਜਾਓ ਇੱਕ ਮਿੰਟ ਬਵੋ ਬਾਬਾ ਜੀ ਇੱਕ ਮਿੰਟ ਬਵੋ ਇੱਕ ਮਿੰਟ ਬਵੋ ਇੱਕ ਮਿੰਟ ਬਵੋ ਮੈਂ ਪੜਦਾ ਮਾ ਸਾਹਿਬ ਜਾਣਦੇ ਹੋ ਮਾਤਮੀਆਂ ਮੇਰੀ ਸ਼ਹਿਜ਼ਾਦੀ ਮੇਰੀ ਨੀਅਤ ਤੋਂ ਵਾਕਫ ਹੈ ਮੇਰਾ ਪੁਰਸਾ ਕਬੂਲ ਕਰ ਲਵੀ ਤੇਰੇ ਭਿਰਾ ਦੇ ਟੁਰਨ ਦੇ ਅਰਮਾਨ ਉਹ ਮੇਰੀ ਸ਼ਹਿਜ਼ਾਦੀ ਤੇਰੇ ਭਿਰਾ ਦੇ ਨਿਖੜਨ ਦੇ ਅਰਮਾਨ ਉਹ ਮੇਰੀ ਸ਼ਹਿਜ਼ਾਦੀ ਤੇਰੇ ਕੱਲਿਆਂ ਰਹਿਣ ਦੇ ਅਰਮਾਨ ਯਾ ਸੈਯਦਾ ਹਾਂ ਬਾਈ ਹਲਕੇ ਦੇ ਮਾਤਮੀ ਕਰੋ ਹੱਥ ਬੁਲੰਦ ਹਲਕੇ ਦੇ ਮਾਤਮੀ ਗਵਾਈ ਮੰਗਣਾ ਹਲਕੇ ਦੇ ਮਾਤਮੀ ਜਿੰਨਾ ਗੱਲ ਚ ਬਾਈ ਪਾ ਕੇ ਰੋਣਾ ਮੇਰੇ ਹੱਲ ਵੇਖਿਆ ਸ਼ਬੀਰਾ ਦੇ ਕਿਉਂ ਆਉਂਦੀ ਹੈ ਵੇ ਬਾਬਾ ਇਹਦੀ ਸ਼ਾਦੀ ਦੀ ਤਾਂਗ ਸੈਯਦਾ ਦੇ ਮੇਰਾ ਵਾਅਦਾ ਹੋ ਗਿਆ ਜਦਾ ਖਾਰ ਓਲਾ ਸੀ
ਕੂਵ ਕਬਰ ਮਿਲੇ ਸਮੈ ਜਦਾ ਗਲ ਬਲਾ ਗਿਲਦੇ ਉਦੋਂ ਪਰ ਛੀਚ ਕੇ ਤਾਂ ਉਦੋਂ ਪਰ ਛੀਚ